ਨਾਮ ਤਤ ਸਭ ਹੀ ਸਿਰ ਜਾਪੈ, ਬਿਨ ਨਾਵੈ ਦੁਖ ਕਾਲ ਸੰਤਾਪੈ। ਤਤੋ ਤਤ ਮਿਲੈ ਮਨ ਮਾਨੈ, ਦੂਜਾ ਜਾਇ ਇਕਤ ਘਰ ਆਨੈ। ਬੋਲੇ ਪਵਨਾ ਗਗਨ ਗਰਜੈ, ਨਾਨਕ ਨਿਸ਼ਚਲ ਮਿਲਣ ਸਹਿਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨਾਮ ਤਤ ਗਿਆਨ ਬਾਰੇ ਚਾਨਣਾ ਪਾ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਸਰਬ ਸ੍ਰੇਸ਼ਟ ਤਾਂ ਤਤ ਗਿਆਨ ਹੀ ਹੈ, ਜਿਸ ਤੇ ਕਾਲ ਭਾਵ ਸਮਾਂ ਵੀ ਪ੍ਰਭਾਵਸ਼ਾਲੀ ਨਹੀਂ ਹੈ। ਸਮਾਂ ਤਾਂ ਉਸਦਾ ਹੀ ਪੈਦਾ ਕੀਤਾ ਹੋਇਆ ਹੈ। ਬਾਕੀ ਦੀ ਸਾਰੀ ਰਚਨਾ ਸਮੇਂ ਦੀ ਮਾਰ ਹੇਠ ਹੈ। ਕੇਵਲ ਤਤ ਗਿਆਨ ਭਾਵ ਆਦਿ ਸੱਚ ਹੀ ਸਮੇਂ ਦਾ ਸਿਰ ਉੱਤੇ ਕਾਲ ਰੂਪ ਜਾਪਦਾ ਹੈ, ਕਿਉਂਕਿ ਰਚਨਾ ਦੀ ਸਮਾਪਤੀ ਨਾਲ ਹੀ ਸਮਾਂ ਵੀ ਆਪਣੇ ਆਪ ਸਮਾਪਤ ਹੋ ਜਾਂਦਾ ਹੈ। ਗਿਆਨ ਤੋਂ ਬਿਨਾਂ ਮਨੁੱਖਾਂ ਨੂੰ ਕਾਲ ਦਾ ਦੁੱਖ ਤੇ ਸੰਤਾਪ ਝੱਲਣਾ ਪੈਂਦਾ ਹੈ। ਉਹ ਸੰਸਾਰ ਨਾਲ ਜੁੜੇ ਹੋਏ ਹੋਣ ਕਰਕੇ ਸੁੱਖ ਅਤੇ ਦੁੱਖ ਨੂੰ ਬਰਾਬਰ ਨਾ ਸਮਝਦੇ ਹੋਣ ਕਰਕੇ ਸੁੱਖਾਂ ਨੂੰ ਚੰਗਾ ਤੇ ਦੁੱਖਾਂ ਨੂੰ ਬੁਰਾ ਸਮਝਦੇ ਹਨ। ਦੂਜੇ ਲਫ਼ਜ਼ਾਂ ਵਿੱਚ ਮਨਮੁੱਖ ਗੁਰਬਾਣੀ ਦੀ ਦ੍ਰਿਸ਼ਟੀ ਅਨੁਸਾਰ ਸੁੱਖ ਜੋ ਰੋਗ ਰੂਪ ਹਨ, ਇਹਨਾਂ ਦੀ ਇੱਛਾ ਰੱਖਦੇ ਹਨ, ਅਤੇ ਦੁੱਖ ਜੋ ਗੁਰਮਤਿ ਅਨੁਸਾਰ ਦਵਾਈ ਰੂਪ ਹਨ, ਉਹਨਾਂ ਨੂੰ ਚੰਗਾ ਨਹੀਂ ਸਮਝਦੇ। ਉਹ ਮਨੁੱਖ ਲੋਕ ਰੋਗਾਂ ਦੇ ਪ੍ਰੇਮੀ ਅਤੇ ਰੋਗਾਂ ਦੀ ਦਵਾਈ ਨੂੰ ਨਫ਼ਰਤ ਕਰਦੇ ਹਨ। ਉਹ ਮਨਮੁੱਖ ਲੋਕ ਦੁੱਖਾਂ ਨੂੰ ਚਾਹੁਣ ਵਾਲੇ ਰੋਗਾਂ ਦੀ ਦਵਾਈ ਭਾਵ ਨਾਮ ਹੁਕਮ ਨੂੰ ਨਫ਼ਰਤ ਕਰਦੇ ਹਨ, ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਣ ਕਰਕੇ। ਦੁੱਖ ਰੋਗ ਦਾ ਸੰਤਾਪ ਝੱਲਦੇ ਰਹਿਣਾ ਮਨਮੁੱਖਾਂ ਦੀ ਬੁੱਧੀ ਦਾ ਆਪਣਾ ਹੀ ਨੁਕਸ ਹੈ। ਇਸ ਨੁਕਸ ਦਾ ਭਾਂਡਾ ਫੋੜ ਉਦੋਂ ਹੋ ਜਾਂਦਾ ਹੈ ਜਦੋਂ ਮਨ ਗੁਰੂ ਦੀ ਗੱਲ ਭਾਵ ਗੁਰ ਉਪਦੇਸ਼ ਗ੍ਰਹਿਣ ਕਰਕੇ ਆਪਣੀ ਬੁੱਧੀ ਦੁਰਮਤ ਨੂੰ ਪਛਾਣ ਲੈਂਦਾ ਹੈ। ਜਿਵੇਂ ਕਿ ਭਗਤ ਕਬੀਰ ਜੀ ਨੇ ਦੱਸਿਆ ਹੈ, ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੇ ਅਡਾਨੀ ਭਰਮ ਕੀ ਟਾਟੀ, ਰਹੇ ਨਾ ਮਾਇਆ ਬਾਂਧੀ। ਰਹਾਉ ਦੁਚਿੱਤੇ ਕੀ ਦੁਈ ਧੂਨ ਗਰਾਨੀ, ਮੋਹ ਬਲੇਂਡਾ ਟੂਟਾ, ਤ੍ਰਿਸ਼ਨਾ ਸਾਨ ਭਰੀ ਧਰ ਉਪਰ, ਦੁਰਮਤ ਭਾਂਡਾ ਫੂਟਾ। ਆਂਧੀ ਪਾਛੈ ਜੋ ਜਲ ਵਰਖੈ, ਤੇ ਤੇਰਾ ਜਨ ਭੀਨਾ, ਕਹੇ ਕਬੀਰ ਮਨ ਭਇਆ ਪ੍ਰਗਾਸਾ, ਉਦੇ ਭਾਨ ਜਬ। ਭਗਤ ਕਬੀਰ ਜੀ ਨੇ ਆਦਿ ਤੋਂ ਅੰਤ ਤੱਕ ਮੁਕਤੀ ਦੀ ਪ੍ਰਾਪਤੀ ਦੀ ਗੱਲ ਇਹਨਾਂ 4 ਪੰਕਤੀਆਂ ਵਿੱਚ ਹੀ ਸਮਝਾ ਦਿੱਤੀ ਹੈ। ਉਹ ਦੱਸ ਰਹੇ ਹਨ ਕਿ ਮਨ ਵਿੱਚ ਜਦੋਂ ਗਿਆਨ ਜ਼ੋਰ ਫੜਨ ਲੱਗਦਾ ਹੈ ਤਾਂ ਇੱਕ ਸਮਾਂ ਐਸਾ ਆ ਜਾਂਦਾ ਹੈ ਜਦੋਂ ਗਿਆਨ ਦੇ ਪੈਦਾ ਹੋਣ ਦੀ ਰਫ਼ਤਾਰ ਇੰਨੀ ਵੱਧ ਜਾਂਦੀ ਹੈ ਕਿ ਮਨ ਵਿੱਚ ਗਿਆਨ ਦੀ ਹਨੇਰੀ ਹੀ ਚੱਲ ਪੈਂਦੀ ਹੈ, ਜਿਹੜੀ ਮਾਇਆ ਦੇ ਬੰਧਨਾਂ ਨੂੰ ਤੋੜ ਕੇ ਭਰਮ ਦੇ ਪਰਦਿਆਂ ਨੂੰ ਉਡਾ ਕੇ ਲੈ ਜਾਂਦੀ ਹੈ। ਫਿਰ ਦੁਚਿੱਤੀ ਭਾਵ ਦੁਵਿਧਾ, ਮਨ ਦਾ ਉਹ ਹੱਠ ਜਿਹੜਾ ਗੁਰੂ ਦੀ ਗੱਲ ਉੱਤੇ ਵਿਸਵੇ ਭਰੋਸਾ ਕਰ ਲੈਣ ਵਿੱਚ ਅੜਿੱਕਾ ਬਣਿਆ ਹੋਇਆ ਸੀ, ਉਹ ਅੜਿੱਕਾ ਰੂਪੀ ਥੰਮ ਭਾਵ ਥੂਨੀ ਹੀ ਗਿਰ ਜਾਂਦੀ ਹੈ। ਗਿਆਨ ਦੀ ਆਈ ਹੋਈ ਇਸ ਹਨੇਰੀ ਵਿੱਚ ਅੱਗੇ ਹੁਣ ਉਸ ਥੰਮ ਦਾ ਖੜਾ ਰਹਿਣਾ ਅਸੰਭਵ ਬਣ ਜਾਂਦਾ ਹੈ। ਇਸ ਥੰਮ ਦੇ ਗਿਰਨ ਨਾਲ ਮੋਹ ਰੂਪੀ ਬੱਲਾ ਗਿਰ ਕੇ ਟੁੱਟ ਜਾਂਦਾ ਹੈ, ਭਾਵ ਮਨ ਅਤੇ ਮਾਇਆ, ਸਰੀਰ ਤੇ ਜੀਵ ਦੀ ਕੁਟਲ ਗੰਢ ਖੁੱਲ੍ਹ ਜਾਂਦੀ ਹੈ। ਤ੍ਰਿਸ਼ਨਾ ਦੀ ਛੰਦ ਜਿਹੜੀ ਮਾਇਆ ਦੇ ਮੋਹ ਕਰਕੇ ਮਨ ਵਿੱਚ ਵਿਆਪਤ ਸੀ, ਬੱਲੇ ਦੇ ਟੁੱਟਣ ਨਾਲ ਹੀ ਜ਼ਮੀਨ 'ਤੇ ਢਹਿ ਢੇਰੀ ਹੋ ਜਾਂਦੀ ਹੈ। ਗਿਆਨ ਦੀ ਹਨੇਰੀ ਉਸ ਨੂੰ ਉਡਾ ਕੇ ਲੈ ਜਾਂਦੀ ਹੈ। ਇਸ ਸਮੇਂ ਦੁਰਮਤ ਦਾ ਭਾਂਡਾ ਫੁੱਟ ਜਾਂਦਾ ਹੈ, ਭਾਵ ਦੁਰਮਤ ਦੇ ਕੁਗਿਆਨ ਦਾ ਪਾਜ ਨੰਗਾ ਹੋ ਜਾਂਦਾ ਹੈ। ਇਹ ਸਾਰੀ ਬਿਮਾਰੀ ਰੂਪੀ ਛੰਦ ਇਸਨੇ ਆਪ ਹੀ ਬਣਾਈ ਹੋਈ ਸੀ, ਵਰਨਾ ਅੰਮ੍ਰਿਤ ਦੀ ਵਰਖਾ ਤਾਂ ਸਦਾ ਹੀ ਹੁੰਦੀ ਰਹਿੰਦੀ ਹੈ, ਭਾਵ ਨਾਦ ਤਾਂ ਸਦਾ ਹੀ ਪ੍ਰਗਟ ਹੈ। ਠਾਕਰ ਹਮਰਾ ਸਦ ਬਉਲੰਤਾ, ਸਰਬ ਜੀਆਂ ਕੋ ਪ੍ਰਭ ਦਾਨ ਦੇਤਾ। ਅੰਮ੍ਰਿਤ ਸਦਾ ਵਰਸਦਾ ਬੁਝੇ ਬੁਝਨਹਾਰ, ਗੁਰਮੁਖੀ ਜਿਨੀ ਬੁਝਿਆ ਹਰ ਅੰਮ੍ਰਿਤ ਰੱਖਿਆ ਉਰਤਾਰ। ਜਲ ਥਲ ਚੌਂਦਿਸ ਵਰਸਦਾ, ਖਾਲੀ ਕੋ ਥਾਉ ਨਾਹੀਂ, ਏਤੇ ਜਲ ਵਰਸਦੇ ਤਿਖ ਮਰੇ, ਭਾਗ ਤਿਨਾ ਕੇ ਨਾਹੀਂ। ਮਤਲਬ ਇਹ ਹੈ ਕਿ ਬਾਹਰ ਅੰਮ੍ਰਿਤ ਵਰਸਦਾ ਹੋਵੇ ਅਤੇ ਇਸੇ ਅੰਮ੍ਰਿਤ ਦੀ ਪ੍ਰਾਪਤੀ ਲਈ ਮਨੁੱਖਾ ਜਨਮ ਧਾਰਨ ਕੀਤਾ ਹੋਵੇ, ਅਤੇ ਜੇ ਉਸ ਨੂੰ ਇਹ ਸਮਝ ਆ ਜਾਵੇ ਕਿ ਅੰਮ੍ਰਿਤ ਦੀ ਬਾਰਿਸ਼ ਤਾਂ ਬਾਹਰ ਹੋ ਰਹੀ ਹੈ, ਮੇਰੇ ਅਤੇ ਅੰਮ੍ਰਿਤ ਦੇ ਵਿਚਾਰ ਅੜਿੱਕਾ ਤਾਂ ਮੇਰੀ ਆਪਣੀ ਅਕਲ ਦੀ ਉਪਜ ਇਹ ਮਨਮਤ ਰੂਪੀ ਝੌਂਪੜੀ ਹੈ, ਫਿਰ ਉਹ ਇਸ ਭਰਮ ਦੇ ਕੋਟ ਛੰਨ ਨੂੰ ਢਾਉਣ ਦੇ ਯਤਨ ਕਰੇਗਾ। ਇਸੇ ਲਈ ਇਸ ਛੰਨ ਦੇ ਢਾਹ ਦੇਣ ਦੀ ਗੱਲ ਉਪਰੋਕਤ ਸ਼ਬਦ ਵਿੱਚ ਕੀਤੀ ਗਈ ਹੈ, ਜਿਹੜਾ ਕਿ ਗਿਆਨ ਦੀ ਹਨੇਰੀ ਨਾਲ ਹੀ ਸੰਭਵ ਹੈ। ਛੰਨ ਦੇ ਨਸ਼ਟ ਹੋ ਜਾਣ ਤੋਂ ਭਾਵ
ਜਿਹੜੀ ਬਾਰਿਸ਼ ਮਨ ਜੀਵ ਉੱਪਰ ਹੁੰਦੀ ਹੈ ਉਸ ਨਾਲ ਹੀ ਇਹ ਮਨ ਭਿੱਜ ਕੇ ਨਿਰਮਲ ਹੋ ਜਾਂਦਾ ਹੈ। ਜਾਂ ਇਹ ਕਹਿ ਲਓ ਕਿ ਗੁਰੂ ਦੀ ਗੱਲ ਨੂੰ ਭਰਮ ਰਹਿਤ ਹੋ ਕੇ ਹੀ ਜਦੋਂ ਸੁਣਿਆ ਜਾਂਦਾ ਹੈ ਤਦ ਹੀ ਉਸਦਾ ਪੂਰਾ ਪ੍ਰਭਾਵ ਮਨ ਉੱਤੇ ਪਿਆ ਕਰਦਾ ਹੈ। ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂਦਾਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੋਆ ਵਰਸੋ ਕਿਰਪਾ ਧਾਰ। ਜਦੋਂ ਅੰਦਰੋਂ ਕੋਈ ਜੀਵ ਜਾਂ ਜਗਿਆਸੂ ਸੱਚ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ ਤਾਂ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ ਤੇ ਫਿਰ ਉਹਦੇ 'ਤੇ ਮੇਘਾ ਵਰਸਦਾ ਹੈ, ਭਾਵ ਸੱਚ ਦੇ ਗਿਆਨ ਦੀ ਬਾਰਿਸ਼ ਹੁੰਦੀ ਹੈ। ਉਸਨੂੰ ਸੱਚ ਦੇ ਗਿਆਨ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਹਰ ਮਿਲਦਿਆਂ ਢਿੱਲ ਨਾ ਕੀਜਈ ਜੇ ਨੀਅਤ ਰਸ ਕਰੇ। ਜੇ ਕਿਸੇ ਦੀ ਨੀਅਤ ਹੋਵੇ ਕਿ ਮੈਂ ਸੱਚ ਨੂੰ ਸਮਝਣਾ, ਅੰਦਰੋਂ ਚਾਹੁੰਦਾ ਹੋਵੇ ਤਾਂ ਫਿਰ ਉਹਨੂੰ ਸੱਚ ਦਾ ਗਿਆਨ ਮਿਲਣ ਵਿੱਚ ਦੇਰੀ ਨਹੀਂ ਲੱਗਦੀ। ਜੋਗੀਆਂ ਦੀ ਸੁੰਨ ਸਮਾਧ ਵਿੱਚੋਂ ਪ੍ਰਾਪਤੀ ਦਾ ਵਿਚਾਰ ਕਰੀਏ ਤਾਂ ਇਉਂ ਲੱਗਦਾ ਹੈ ਸੁੰਨ ਸਮਾਧ ਦੁਆਰਾ ਗਿਆਨ ਪ੍ਰਾਪਤੀ ਦੀ ਗੱਲ ਜਿਨ੍ਹਾਂ ਲੋਕਾਂ ਨੇ ਸੋਚ ਲਈ ਉਹ ਬਿਲਕੁਲ ਹੀ ਬੁੱਧੀਹੀਨ ਹੋ ਸਕਦੇ ਹਨ। ਉਹ ਇਸ ਲਈ ਕਿ ਗਿਆਨ ਦੀ ਆਂਧੀ ਆਏ ਤੋਂ ਬਿਨਾਂ ਭਰਮ ਦਾ ਨਸ਼ਟ ਨਹੀਂ ਹੋ ਸਕਦਾ। ਪਰਮੇਸ਼ਰ ਨੂੰ ਜਾਣੇ ਤੋਂ ਬਿਨਾਂ ਹੀ ਉਸ ਵਿੱਚ ਸਮਾਇਆ ਨਹੀਂ ਜਾ ਸਕਦਾ। ਪਰ ਸੁੰਨ ਸਮਾਧ ਨਾਲ ਤਾਂ ਮਨ ਦੀ ਸੋਚਣ ਸ਼ਕਤੀ ਹੀ ਬੰਦ ਹੋ ਜਾਂਦੀ ਹੈ, ਜਿਸ ਦਾ ਅਰਥ ਇਹ ਹੈ ਕਿ ਮਨ ਦਾ ਜੜ ਅਵਸਥਾ ਵਿੱਚ ਹੋ ਕੇ ਰਹਿ ਜਾਣਾ। ਜਦ ਕਿ ਗੁਰਮਤਿ ਇਸ ਤੇ ਉਲਟ ਮਾਰਗ ਗਿਆਨ ਮਾਰਗ ਹੈ। ਗਿਆਨ ਦੁਆਰਾ ਹੀ ਗਿਆਨ ਗ੍ਰਹਿਣ ਕੀਤਾ ਜਾ ਸਕਦਾ ਹੈ, ਜਿਸ ਵਿੱਚ ਅਕਲ ਤੋਂ ਕੰਮ ਲੈਣ ਦੀ ਲੋੜ ਹੈ। ਜਦ ਕਿ ਸੁੰਨ ਸਮਾਧ ਵਾਲੇ ਅਕਲ ਨੂੰ ਬੰਦ ਕਰਕੇ ਬੇਅਕਲੀ ਨਾਲ ਗਿਆਨਵਾਨ ਹੋ ਜਾਣ ਦਾ ਆਸ ਲਗਾਈ ਬੈਠੇ ਰਹਿੰਦੇ ਹਨ। ਇਹਨਾਂ ਗੱਲਾਂ ਨੂੰ ਗੁਰਮਤਿ ਵਿੱਚ ਸ਼ੈਤਾਨ ਮਨ ਤੋਂ ਉਪਜੇ ਹੋਏ ਖਿਆਲ ਮੰਨਿਆ ਗਿਆ ਹੈ। ਸੱਚੈ ਸਰਮੈ ਬਾਹਰੇ ਅੱਗੇ ਲਹੇ ਨ ਦਾਦ, ਅਕਲ ਇਹ ਨ ਆਖੀਏ ਅਕਲ ਗਵਾਈਏ ਬਾਦ। ਅਕਲੀ ਸਾਹਿਬ ਸੇਵੀਏ ਅਕਲੀ ਪਾਈਏ ਮਾਨ, ਅਕਲੀ ਪੜ੍ਹ ਕੇ ਬੁੱਝੀਏ ਅਕਲੀ ਕੀਜੈ ਦਾਨ। ਨਾਨਕ ਆਖੇ ਰਾਹ ਇਹੋ ਹੋਰ ਗੱਲਾਂ ਸ਼ੈਤਾਨ। ਇਸੇ ਤਰ੍ਹਾਂ ਸੁਖਮਨੀ ਸਾਹਿਬ ਵਿੱਚ ਵੀ ਆਉਂਦਾ ਹੈ, ਜਿਸ ਕੇ ਅੰਤਰ ਗਿਆਨ ਪ੍ਰਗਾਸ ਉਸ ਸਥਾਨ ਕਾ ਨਾਹੀ ਵਿਨਾਸ਼। ਹੁਣ ਗੁਰਮਤਿ ਅਨੁਸਾਰ ਅਕਲ ਦੁਆਰਾ ਹੀ ਸਾਹਿਬ ਦੀ ਸੇਵਾ ਕੀਤੀ ਜਾ ਸਕਦੀ ਹੈ, ਭਾਵ ਸ਼ਬਦ ਵਿਚਾਰ ਕਰਕੇ ਹੀ ਗਿਆਨ ਦੀ ਪ੍ਰਾਪਤੀ ਹੋ ਸਕਦੀ ਹੈ। ਗਿਆਨ ਵੀ ਜੋ ਗੁਰ ਸ਼ਬਦ ਵਿਚਾਰ ਵਿੱਚੋਂ ਪ੍ਰਾਪਤ ਹੋਇਆ ਅਕਲ ਨਾਲ ਹੀ ਉਸਨੂੰ ਅੱਗੇ ਹੋਰ ਕਿਸੇ ਨੂੰ ਦਿੱਤਾ ਜਾ ਸਕਦਾ ਹੈ। ਗੁਰਬਾਣੀ ਨੂੰ ਪੜ੍ਹ ਕੇ ਉਸਨੂੰ ਸਮਝ ਲੈਣਾ ਵੀ ਅਕਲ ਦੁਆਰਾ ਹੀ ਸੰਭਵ ਹੈ ਅਤੇ ਅਕਲ ਪ੍ਰਾਪਤ ਕਰਕੇ ਇੱਜ਼ਤ ਮਾਨ ਪ੍ਰਾਪਤ ਕੀਤਾ ਜਾ ਸਕਦਾ ਹੈ। ਅਕਲਹੀਨ ਹੋ ਕੇ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੋਵੇ, ਇਸ ਨਾਲ ਗੁਰਮਤਿ ਤਾਂ ਕਿ ਦੁਨੀਆ ਦਾ ਕੋਈ ਵੀ ਸਿਆਣਾ ਵਿਅਕਤੀ ਇਸ ਗੱਲ ਨਾਲ ਸਹਿਮਤ ਨਹੀਂ ਹੋ ਸਕਦਾ। ਸਾਰੀ ਵਿਚਾਰ ਦਾ ਸਿੱਟਾ ਇਹ ਨਿਕਲਦਾ ਹੈ ਕਿ ਤੱਤ ਗਿਆਨ ਤੋਂ ਬਿਨਾਂ ਕਾਲ ਤੋਂ ਬਚਿਆ ਨਹੀਂ ਜਾ ਸਕਦਾ। ਮੁਕਤੀ ਦੀ ਪ੍ਰਾਪਤੀ ਸੰਭਵ ਨਹੀਂ ਹੈ। ਬਾਕੀ ਦੇ ਸਾਰੇ ਤਰੀਕੇ ਜਿਨ੍ਹਾਂ ਵਿੱਚ ਤੱਤ ਗਿਆਨ ਦੀ ਪ੍ਰਾਪਤੀ ਦੀ ਲੋੜ ਤੋਂ ਬਿਨਾਂ ਮੁਕਤੀ ਪ੍ਰਾਪਤੀ ਦੀਆਂ ਨਾਕਾਮ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਹਨ, ਉਹ ਸਭ ਮਨ ਦਾ ਧੋਖਾ ਹੀ ਹਨ। ਇਸੇ ਲਈ ਸਾਰੀਆਂ ਮੱਤਾਂ ਨੂੰ ਗੁਰਮਤਿ ਮਨਮਤ ਜਾਂ ਸ਼ੈਤਾਨ ਦੀਆਂ ਗੱਲਾਂ ਆਖ ਕੇ ਗੁਰਸਿੱਖਾਂ ਨੂੰ ਇਹਨਾਂ ਮੱਤਾਂ ਤੋਂ ਸਾਵਧਾਨ ਰਹਿਣ ਦਾ ਉਪਦੇਸ਼ ਦਿੰਦੀ ਹੈ। ਸ਼ੈਤਾਨ ਤਾਂ ਖੁਦ ਕਾਲ ਦਾ ਹੀ ਨਾਮ ਹੈ। ਇਹ ਸਾਰੀਆਂ ਮੱਤਾਂ ਤਾਂ ਕਾਲ ਨੇ ਆਪ ਹੀ ਬਣਾਈਆਂ ਹਨ ਤਾਂ ਕਿ ਕੋਈ ਵੀ ਵਿਅਕਤੀ ਸੱਚ ਦੇ ਮਾਰਗ ਨੂੰ ਪਛਾਣ ਕੇ ਕਾਲ ਤੋਂ ਬਾਗੀ ਨਾ ਹੋ ਜਾਵੇ। ਇਹਨਾਂ ਸਾਰੀਆਂ ਮੱਤਾਂ ਨੂੰ ਗੁਰਮਤਿ ਮਾਇਆ ਜਾਲ ਵਿੱਚ ਹੋਰ ਫਸਾ ਦੇਣ ਵਾਲੀਆਂ ਵਿਧੀਆਂ ਮੰਨਦੀ ਹੈ। ਜਿਨ੍ਹਾਂ ਵਿਧੀਆਂ ਦਾ ਗਿਆਨ ਸੰਸਾਰ ਦੇ ਸਾਰੇ ਲੋਕ ਹੀ ਰੱਖਦੇ ਹਨ। ਇਸ ਮਾਇਆ ਜਾਲ ਤੋਂ ਬਚ ਨਿਕਲਣ ਦੀ ਕੇਵਲ ਇੱਕੋ ਇੱਕ ਵਿਧੀ ਗੁਰਮਤਿ ਹੈ, ਜਿਸ ਦੀ ਸਮਝ ਕਿਸੇ ਵਿਰਲੇ ਨੂੰ ਹੀ ਕਦੇ ਪੈਂਦੀ ਹੈ। ਬਾਂਧਿਓ ਆਪਨ ਹੋ ਬੰਦਾ, ਦੋਸ ਦੇਤ ਆਗੈ ਕੋ ਅੰਧਾ। ਬਾਤ ਚੀਤ ਸਭ ਰਹੀ ਸਿਆਣਪ, ਜਿਸੇ ਜਨਾਵੋ ਸੋ ਜਾਣੇ ਨਾਨਕ। ਭਾਵ ਗੁਰਮਤਿ ਤੋਂ ਬਿਨਾਂ ਬਾਕੀ ਮੱਤਾਂ ਵਾਲਿਆਂ ਦੀਆਂ ਗੱਲਾਂ ਨੂੰ ਸਿਆਣਪ ਦੀਆਂ ਗੱਲਾਂ ਤਾਂ ਮੰਨਿਆ ਗਿਆ ਹੈ, ਪਰ ਇਹ ਜੀਵ ਨੂੰ ਬੰਧਨ ਮੁਕਤ ਕਰਾ ਦੇਣ ਵਿੱਚ ਸਮਰੱਥ ਨਹੀਂ ਹਨ, ਕਿਉਂਕਿ ਇਹਨਾਂ ਦੇ ਪ੍ਰਚਾਰ ਕਰਨ ਵਾਲੇ ਤਾਂ ਖੁਦ ਬੰਧਨਾਂ ਵਿੱਚ ਬੰਧੇ ਹੋਏ ਹਨ। ਉਹਨਾਂ ਦਾ ਆਪਣਾ ਹੰਕਾਰ ਹੀ ਉਹਨਾਂ ਨੂੰ ਇਸ ਪਰਮੇਸ਼ਰ ਦੀ ਮੱਤ ਨੂੰ ਮੰਨ ਲੈਣ ਵਿੱਚ ਅੜਿੱਕਾ ਬਣਿਆ ਹੋਇਆ ਹੈ। ਜੇ ਇਸ ਤਰ੍ਹਾਂ ਨਾ ਹੁੰਦਾ ਤਾਂ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਅੱਜ ਸਾਰੀ ਦੁਨੀਆ ਵਿੱਚ ਗੁਰਮਤਿ ਤੋਂ ਬਿਨਾਂ ਕਿਸੇ ਹੋਰ ਮੱਤ ਦਾ ਪ੍ਰਚਾਰ ਹੀ ਨਾ ਹੁੰਦਾ। ਜਦ ਕਿ ਅੱਜ ਸਾਰੀਆਂ ਦੁਨੀਆ ਦੇ ਧਰਮਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਰਵਸ਼੍ਰੇਸ਼ਠ ਮੰਨ ਲਿਆ ਹੋਇਆ ਹੈ। ਜਦੋਂ ਤੱਕ ਕੋਈ ਗਿਆਨ ਮਨ ਦੀ ਪੂਰਨ ਤੌਰ 'ਤੇ ਤਸੱਲੀ ਨਾ ਕਰਾ ਦੇਵੇ, ਉਦੋਂ ਤੱਕ ਉਹ ਗਿਆਨ ਮਨ ਦੇ ਬਾਹਰੀ ਹਿੱਸੇ ਨਾਲ ਜੁੜਿਆ ਰਹਿੰਦਾ ਹੈ। ਮਨ ਦੇ ਅੰਦਰਲਾ ਗਿਆਨ ਉਸ ਗਿਆਨ ਨੂੰ ਆਪਣੇ ਵਿੱਚ ਮਿਲ ਜਾਣ ਦੀ ਉਦੋਂ ਹੀ ਆਗਿਆ ਦਿੰਦਾ ਹੈ ਜਦੋਂ ਉਹ ਗਿਆਨ ਸ਼ੁੱਧ ਤੱਤ ਗਿਆਨ ਸਰੂਪ ਨਾ ਹੋ ਜਾਵੇ।
ਕਿਉਂਕਿ ਮਨ ਦੇ ਅੰਦਰਲਾ ਗਿਆਨ ਤੱਤ ਗਿਆਨ ਹੀ ਹੈ। ਦੋਹਾਂ ਦੀ ਇੱਕ ਰੂਪਤਾ, ਦੋਹਾਂ ਦੀ ਵਿਲੀਨਤਾ ਚਿੱਤ ਵਿੱਚ ਇਸੇ ਸੁਣੇ ਹੋਏ ਗਿਆਨ ਦੀ ਸੱਚਾਈ ਬਾਰੇ ਸ਼ੰਕਾ ਬਣੀ ਰਹਿੰਦੀ ਹੈ। ਜਿਵੇਂ ਕਿ ਦੁਨੀਆ ਦੇ ਸਾਰੇ ਧਰਮਾਂ ਦੇ ਉਪਦੇਸ਼ਾਂ ਦੇ ਬਾਵਜੂਦ ਸੰਸਾਰ ਦੇ ਲੋਕਾਂ ਵਿੱਚ ਭਰਮ ਵਿਆਪਤ ਹੈ, ਕਿਉਂਕਿ ਸਾਰੇ ਦੇ ਸਾਰੇ ਭਰਮ ਗਿਆਨ ਹੀ ਹਨ। ਇਸੇ ਲਈ ਸੰਸਾਰ ਦੇ ਲੋਕਾਂ ਨੂੰ ਸੰਸਾਰ ਦੀਆਂ ਸਾਰੀਆਂ ਮੱਤਾਂ ਉੱਤੇ ਸ਼ੰਕਾ ਹੈ। ਇੱਥੇ ਕਈ ਲੋਕ ਸੰਸਾਰੀ ਮਤਾਂ ਦੇ ਗਿਆਨ ਨੂੰ ਕੇਵਲ ਉੱਪਰਲੇ ਮਨੋਂ ਹੀ ਸਵੀਕਾਰਦੇ ਹਨ, ਪਰ ਅੰਦਰਲਾ ਮਨ ਇਹਨਾਂ ਸਾਰੀਆਂ ਮਤਾਂ ਤੋਂ ਬਾਗੀ ਹੈ। ਜਦੋਂ ਇਸ ਭਰਮ ਗਿਆਨ ਵਿੱਚੋਂ ਭਰਮ ਦਾ ਨਾਸ ਹੋ ਜਾਂਦਾ ਹੈ ਤਾਂ ਅੰਦਰਲਾ ਤੇ ਬਾਹਰਲਾ ਗਿਆਨ ਇੱਕ ਹੋ ਜਾਂਦਾ ਹੈ, ਭਾਵ ਸੱਚ ਦਾ ਗਿਆਨ ਹੋ ਜਾਂਦਾ ਹੈ, ਤੱਤ ਗਿਆਨ ਹੋ ਜਾਂਦਾ ਹੈ। ਫਿਰ ਉਹ ਤੱਤ ਗਿਆਨ ਮਨ ਦੇ ਅੰਦਰਲੇ ਗਿਆਨ ਵਿੱਚ ਜਾ ਮਿਲਦਾ ਹੈ, ਕਿਉਂਕਿ ਇਸ ਗਿਆਨ ਵਿੱਚੋਂ ਭਰਮ ਨੂੰ ਨਾਸ ਕਰ ਦੇਣ ਦੀ ਸ਼ਕਤੀ ਹੈ। ਮਨ ਇਸ ਨੂੰ ਸਵੀਕਾਰ ਉਦੋਂ ਹੀ ਕਰਦਾ ਹੈ ਜਦੋਂ ਮਨ ਉੱਤੇ ਪਰਮੇਸ਼ਰ ਦੀ ਕਿਰਪਾ ਹੋ ਜਾਵੇ। ਇਸ ਤਰੀਕੇ ਨਾਲ ਮਨ ਵਿੱਚ ਲਗਾਤਾਰ ਜਾ ਰਿਹਾ ਇਹ ਤੱਤ ਗਿਆਨ ਇੱਕ ਦਿਨ ਮਨ ਅੰਦਰ ਗਿਆਨ ਦੀ ਹਨੇਰੀ ਲਿਆ ਦਿੰਦਾ ਹੈ, ਜਿਹੜੀ ਕਿ ਜੋਤ ਸਰੂਪ ਮਨ ਨੂੰ ਬਦਲ ਕੇ ਪਰਮ ਜੋਤ ਬ੍ਰਹਮ ਗਿਆਨ ਰੂਪ ਬਣਾ ਦਿੰਦੀ ਹੈ। ਬੋਲੇ ਪਵਨਾ ਗਗਨ ਗਰਜੈ, ਨਾਨਕ ਨਿਸ਼ਚਲ ਮਿਲਣ ਸਹਿਜੇ। ਜਦੋਂ ਸ੍ਰੀ ਰਾਗ ਵਿੱਚ ਸਤਿਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਸਾਚੇ ਤੇ ਪਵਨਾ ਭਇਆ, ਪਵਨੈ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ, ਤਾਂ ਉਹਨਾਂ ਦਾ ਕਹਿਣ ਤੋਂ ਭਾਵ ਇਹ ਸੀ ਕਿ ਪਰਮੇਸ਼ਰ ਦੇ ਹੁਕਮ ਨਾਲ ਆਕਾਸ਼ ਤੱਤ ਨਾਲੋਂ ਪਵਨ ਨੂੰ ਅਲੱਗ ਕਰ ਦਿੱਤਾ ਗਿਆ। ਉਸ ਤੋਂ ਪਿੱਛੋਂ ਪਵਨੇ ਹਵਾ ਅੰਦਰੋਂ ਪਾਣੀ ਦਾ ਜਨਮ ਹੋਇਆ। ਭਾਵ ਸਾਗਰ ਅੰਦਰ ਹਵਾ ਇੱਕ ਤੱਤ ਹੈ ਜਿਸ ਦਾ ਸੁਭਾਅ ਹੈ ਕਦੇ ਨਾ ਰੁਕਣਾ। ਹਵਾ ਆਕਾਸ਼ ਤੱਤ ਨਾਲੋਂ ਵਿਛੜ ਕੇ ਇਸ ਆਕਾਸ਼ ਤੱਤ ਦੇ ਅੰਦਰ ਹੀ ਘੁੰਮਣ ਘੇਰੀ ਕੱਟ ਰਹੀ ਹੈ। ਠੀਕ ਇਸੇ ਤਰ੍ਹਾਂ ਦਾ ਸੁਭਾਅ ਮਨ ਦਾ ਵੀ ਹੈ। ਜਦੋਂ ਮਨ ਆਪਣੇ ਮੂਲ ਨਾਲੋਂ ਅਲੱਗ ਹੋਇਆ ਤਦੋਂ ਇਸ ਦੀ ਹਾਲਤ ਵੀ ਹਵਾ ਵਰਗੀ ਹੀ ਬਣੀ ਹੋਈ ਹੈ। ਇਸ ਲਈ ਗੁਰਬਾਣੀ ਅੰਦਰ ਮਨ ਨੂੰ ਪਵਨ ਰੂਪ ਮੰਨਿਆ ਗਿਆ ਹੈ। ਜਿਵੇਂ ਕਿ ਫਰਮਾਨ ਹੈ, ਹੀਰੇ ਹੀਰਾ ਬੇਦੀ ਪਵਨ ਮਨ, ਸਹਿਜੇ ਰਹਿਆ ਸਮਾਈ। ਭਗਤ ਕਬੀਰ ਜੀ ਅਨੁਸਾਰ, ਕਬੀਰ ਮਾਇਆ ਡੋਲਣੀ, ਪਵਨ ਝਕੋਲਨ ਹਾਰ, ਸੰਤੋ ਮਾਖਨ ਖਾਇਆ, ਛਾਛ ਪੀਏ ਸੰਸਾਰ। ਜਿਸ ਤੋਂ ਪਤਾ ਲੱਗਦਾ ਹੈ ਕਿ ਮਾਇਆ ਭਾਵ ਪਵਨ ਹਰ ਵੇਲੇ ਚੱਕਰ ਕੱਟਦੀ ਰਹਿੰਦੀ ਹੈ। ਭਾਵ ਮਨ ਅਤੇ ਪਵਨ ਜਦੋਂ ਤੋਂ ਆਪਣੇ ਮੂਲ ਨਾਲੋਂ ਵੱਖਰੇ ਹੋਏ ਹਨ, ਇਹਨਾਂ ਦੀ ਅੰਦਰਲੀ ਅਡੋਲਤਾ ਦਾ ਨਾਸ ਹੋ ਗਿਆ ਹੈ। ਇਸ ਲਈ ਇਹ ਹਰ ਵੇਲੇ ਡੋਲਦੇ ਹੀ ਰਹਿੰਦੇ ਹਨ, ਜਦੋਂ ਕਿ ਇਹਨਾਂ ਦੋਨਾਂ ਦੇ ਮੂਲ ਆਕਾਸ਼ ਤੱਤ ਅਤੇ ਪਰਮ ਤੱਤ ਦੋਵੇਂ ਹੀ ਥਿਰ ਹਨ। ਇਸ ਲਈ ਪਵਨ ਦਾ ਆਕਾਸ਼ ਨਾਲ ਟਕਰਾਉਣਾ ਸੁਭਾਵਿਕ ਹੈ। ਕਹਿਣ ਦਾ ਭਾਵ ਇਹ ਹੈ ਕਿ ਜਦੋਂ ਤੋਂ ਹਵਾ ਪੈਦਾ ਹੋਈ ਹੈ ਉਸੇ ਵੇਲੇ ਤੋਂ ਉਸਨੇ ਆਕਾਸ਼ ਨਾਲ ਟਕਰਾ ਕੇ ਸ਼ਬਦ ਨੂੰ ਜਨਮ ਦਿੱਤਾ ਹੈ। ਇਸ ਨੂੰ ਪਵਨਾ ਬੋਲੇ ਗਗਨ ਗਰਜੇ ਸਤਿਗੁਰ ਜੀ ਆਖ ਰਹੇ ਹਨ। ਜੋਗੀਆਂ ਨੂੰ ਸਤਿਗੁਰ ਜੀ ਸੰਸਾਰ ਦੀ ਉਤਪਤੀ ਤੋਂ ਪਹਿਲਾਂ ਸ਼ਬਦ ਦੇ ਪ੍ਰਗਟ ਹੋਣ ਦਾ ਕਾਰਨ ਸਮਝਾ ਰਹੇ ਹਨ ਕਿ ਥਿਰ ਆਕਾਸ਼ ਨਾਲ ਟਕਰਾ ਤਾਂ ਪਵਨ ਹੀ ਰਹੀ ਹੈ, ਪਰ ਧੁਨੀ ਗਰਜਨ ਆਕਾਸ਼ ਵਿੱਚੋਂ ਹੀ ਹੁੰਦੀ ਹੈ। ਜਦੋਂ ਕਿਸੇ ਘੜਿਆਲ ਨੂੰ ਜਦੋਂ ਕੋਈ ਦੂਸਰੀ ਵਸਤੂ ਟਕਰਾਉਂਦੀ ਹੈ ਤਾਂ ਘੜਿਆਲ ਵਿੱਚੋਂ ਸ਼ਬਦ ਪੈਦਾ ਹੁੰਦਾ ਹੈ। ਇਸੇ ਤਰੀਕੇ ਨਾਲ ਮਨ ਜਦੋਂ ਡੋਲਦਾ ਹੈ ਤਾਂ ਕਲਪਨਾ ਕਰਦਾ ਹੈ। ਉਸਦੇ ਆਪਣੇ ਨਿੱਜ ਸਰੂਪ ਮੂਲ ਨਾਲ ਟਕਰਾਉਣ ਕਾਰਨ ਹੀ ਇਹ ਪ੍ਰਕਿਰਿਆ ਚੱਲਦੀ ਹੈ। ਇਸੇ ਲਈ ਕਲਪਨਾ ਤੋਂ ਪੈਦਾ ਹੋਣ ਵਾਲਾ ਸ਼ਬਦ ਸਾਚ ਸ਼ਬਦ ਦਾ ਵਿਰੋਧੀ ਝੂਠ ਸ਼ਬਦ ਹੀ ਹੁੰਦਾ ਹੈ। ਇਸੇ ਨੂੰ ਮਿਥਿਆ ਭਾਖਣਾ ਆਖਿਆ ਜਾਂਦਾ ਹੈ। ਮਨ ਤੋਂ ਪੈਦਾ ਹੋਈ ਕੋਈ ਵੀ ਵਿਚਾਰਧਾਰਾ ਮਨਮਤ ਕਾਲਪਨਿਕ ਗਿਆਨ ਪ੍ਰਦਾਨ ਕਰਨ ਵਾਲੀ ਹੀ ਹੁੰਦੀ ਹੈ, ਪਰ ਜੇ ਮਨ ਦੁਬਾਰਾ ਅਡੋਲ ਅਵਸਥਾ ਨੂੰ ਪ੍ਰਾਪਤ ਕਰ ਲਵੇ ਫਿਰ ਇਸ ਵਿੱਚੋਂ ਪੈਦਾ ਹੋਣ ਵਾਲੀ ਕਲਪਨਾ ਆਪਣੇ ਆਪ ਬੰਦ ਹੋ ਜਾਂਦੀ ਹੈ। ਇਸੇ ਨੂੰ ਸਤਿਗੁਰ ਜੀ ਨਾਨਕ ਨਿਸ਼ਚਲ ਮਿਲਣ ਸਹਿਜੇ ਕਹਿ ਰਹੇ ਹਨ, ਜਿਸ ਤੋਂ ਉਹਨਾਂ ਦਾ ਭਾਵ ਹੈ ਕਿ ਜਦੋਂ ਤੱਕ ਮਨ ਪੱਕੇ ਤੌਰ 'ਤੇ ਪੂਰੀ ਤਰ੍ਹਾਂ ਨਾਲ ਅਡੋਲ ਨਹੀਂ ਹੋ ਜਾਂਦਾ ਉਦੋਂ ਤੱਕ ਇਸ ਦਾ ਆਪਣੇ ਮੂਲ ਨਾਲ ਸਦਾ ਲਈ ਮਿਲਣ ਨਹੀਂ ਹੋ ਸਕਦਾ। ਇਸੇ ਤਰ੍ਹਾਂ ਸਤਿਗੁਰ ਜੀ ਜੋਗੀਆਂ ਨੂੰ ਉਹਨਾਂ ਦੀ ਸਮਾਧੀ ਦੀ ਅਸਫਲਤਾ ਦਾ ਕਾਰਨ ਸਮਝਾ ਰਹੇ ਹਨ। ਸਤਿਗੁਰ ਜੀ ਦਾ ਭਾਵ ਇਹ ਹੈ ਕਿ ਪੱਕੇ ਤੌਰ 'ਤੇ ਸੁੰਨ ਅਵਸਥਾ ਪ੍ਰਾਪਤ ਕੀਤੇ ਬਿਨਾਂ ਆਤਮਾ ਅਤੇ ਪਰਮਾਤਮਾ ਦਾ ਮਿਲਾਪ ਸੰਭਵ ਹੀ ਨਹੀਂ ਹੈ। ਸਹਿਜ ਅਵਸਥਾ ਦਾ ਅਰਥ ਹੁੰਦਾ ਹੈ ਕਿ ਮਨ ਦਾ ਜਾਗ ਜਾਣਾ, ਭਾਵ ਸੁਪਨੇ ਵਾਲਾ ਜੀਵਨ ਸਮਾਪਤ ਹੋ ਜਾਣਾ। ਜਿਵੇਂ ਕਿ ਅਸੀਂ ਰਾਤ ਸਮੇਂ ਸੁੱਤੇ ਹੋਏ ਸੁਪਨੇ ਦੇਖਦੇ ਹਾਂ, ਉਸ ਸਮੇਂ ਸਾਡਾ ਇੱਕ ਕਾਲਪਨਿਕ ਸਰੀਰ ਨਕਲੀ ਸਰੀਰ ਹੁੰਦਾ ਹੈ। ਸੁਪਨੇ ਦੀ ਸਾਰੀ ਦੁਨੀਆ ਵੀ ਕਾਲਪਨਿਕ ਹੀ ਹੁੰਦੀ ਹੈ। ਸੁਪਨੇ ਦੇ ਅੰਦਰ ਤਾਂ ਮਨ ਨੂੰ ਉਹ ਸਭ ਕੁਝ ਸੱਚ ਹੀ ਭਾਸਦਾ ਹੁੰਦਾ ਹੈ, ਪਰ ਸੁਪਨਾ ਟੁੱਟ ਜਾਣ ਜਾਗ ਜਾਣ ਪਿੱਛੋਂ ਉਹ ਸੁਪਨੇ ਵਾਲਾ ਸਰੀਰ ਆਪਣੇ ਆਪ ਚੇਤਨਾ
ਮੂਲ ਚੇਤਨਾ ਵਿੱਚ ਆਪਣੇ ਆਪ ਹੀ ਇੱਕ ਛਿਨ ਵਿੱਚ ਸਮਾ ਜਾਂਦੀ ਹੈ। ਠੀਕ ਇਸੇ ਤਰੀਕੇ ਨਾਲ ਜਦੋਂ ਮਨ ਸੁੰਨ ਅਵਸਥਾ ਵਿੱਚੋਂ ਸਹਿਜ ਅਵਸਥਾ ਜਾਗਰਤ ਅਵਸਥਾ ਪ੍ਰਾਪਤ ਕਰ ਲੈਂਦਾ ਹੈ ਤਾਂ ਸੁਪਨੇ ਦਾ ਇਹ ਪੰਜ ਭੌਤਿਕ ਸਰੀਰ, ਸੁਪਨੇ ਦੀ ਸਾਰੀ ਦੁਨੀਆ ਜਿਸ ਨੂੰ ਗੁਰਬਾਣੀ ਜੀਵਨ ਸੁਪਨ ਸਮਾਨ ਮੰਨਦੀ ਹੈ, ਆਪਣੇ ਆਪ ਅਲੋਪ ਹੋ ਜਾਂਦੀ ਹੈ। ਇਸ ਤੋਂ ਬਾਅਦ ਸੁਪਨੇ ਦਾ ਜੀਵਨ ਜਾਂ ਕਲਪਨਾ ਦੀ ਪ੍ਰਕਿਰਿਆ ਸਦਾ ਲਈ ਸਮਾਪਤ ਹੋ ਜਾਂਦੀ ਹੈ ਅਤੇ ਅਨਹਦ ਸੁੰਨ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਇਸੇ ਨੂੰ ਸਤਿਗੁਰ ਜੀ ਨਾਨਕ ਨਿਸ਼ਚਲ ਮਿਲਣ ਸਹਿਜੇ ਆਖ ਰਹੇ ਹਨ। ਅੰਤਰ ਸੁੰਨ ਬਾਹਰ ਸੁੰਨ ਤ੍ਰਿਭਵਨ ਸੁੰਨ ਸੁੰਨ ਚੌਥੇ ਸੁੰਨੇ ਜੋ ਨਰ ਜਾਣੇ ਤਾਕੋ ਪਾਪ ਨ ਪੁੰਨ ਘਟ ਘਟ ਸੁੰਨ ਕਾ ਜਾਣੇ ਭਿਓ ਆਦ ਪੁਰਖ ਨਿਰੰਜਨ ਦਿਓ ਜੋ ਜਨ ਨਾਮ ਨਿਰੰਜਨ ਰਾਤਾ ਨਾਨਕ ਸੋਈ ਪੁਰਖ ਵਿਦਾਤਾ। ਜੋਗੀਆਂ ਦੀ ਅੰਤਮ ਮੰਜ਼ਿਲ ਸੁੰਨ ਸਮਾਧ ਹੈ, ਪਰ ਸਤਿਗੁਰ ਜੀ ਮਨ ਨੂੰ ਜਗਾ ਕੇ ਇਸ ਨੂੰ ਕਲਪਨਾ ਤੋਂ ਰਹਿਤ ਹੋਣ ਦਾ ਉਪਦੇਸ਼ ਦੇ ਰਹੇ ਹਨ, ਕਿਉਂਕਿ ਸੁਪਨੇ ਅੰਦਰ ਆਦਮੀ ਆਪਣੇ ਆਪ ਨੂੰ ਸੁਪਨੇ ਨੂੰ ਹੀ ਬੰਦ ਨਹੀਂ ਕਰ ਸਕਦਾ। ਸੁਪਨਾ ਕਲਪਨਾ ਦੀ ਦੁਨੀਆ ਹੀ ਹੁੰਦੀ ਹੈ। ਇਸ ਸੁਪਨੇ ਨੂੰ ਸਮਾਪਤ ਕਰ ਦੇਣ ਦਾ ਤਾਂ ਕੇਵਲ ਇੱਕੋ ਹੀ ਇੱਕ ਰਸਤਾ ਹੈ, ਸੁਪਨਾ ਦੇਖ ਰਹੇ ਆਦਮੀ ਨੂੰ ਜਗਾ ਦਿਓ। ਜਾਗਣ ਸਾਰ ਸੁਪਨੇ ਦੀ ਦੁਨੀਆ ਆਪਣੇ ਆਪ ਸਮਾਪਤ ਹੋ ਜਾਂਦੀ ਹੈ ਅਤੇ ਮਨ ਦੀ ਅੰਸ਼ਕ ਚੇਤਨਾ ਜਿਹੜੀ ਕਿ ਸੁਪਨਾ ਦੇਖ ਰਹੀ ਹੁੰਦੀ ਹੈ ਆਪਣੇ ਮੂਲ ਜਾਗਣ ਵਾਲੀ ਚੇਤਨਾ ਵਿੱਚ ਸਮਾ ਜਾਂਦੀ ਹੈ। ਸੁਪਨੇ ਦੀ ਦੁਨੀਆ ਆਪਣੇ ਆਪ ਹੀ ਝੂਠੀ ਬਣ ਜਾਂਦੀ ਹੈ, ਪਰ ਜੋਗੀ ਸੁਪਨੇ ਅੰਦਰ ਹੀ ਸੁਪਨਾ ਦੇਖ ਰਹੀ ਚੇਤਨਾ ਦੁਆਰਾ ਸੁਪਨੇ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਨ, ਜਿਹੜੀ ਕਿ ਬੰਦ ਹੋ ਹੀ ਨਹੀਂ ਸਕਦੀ। ਸਤਿਗੁਰ ਜੀ ਜੋਗੀਆਂ ਨੂੰ ਇਸ ਜੀਵ ਆਤਮਾ ਦੇ ਆਪਣੇ ਮੂਲ ਨਾਲੋਂ ਜੁਦਾ ਹੋ ਕੇ ਹੁਣ ਤੱਕ ਤਿੰਨਾਂ ਭਵਨਾਂ ਅੰਦਰਲਾ ਗਿਆਨ ਕਰਾਉਂਦੇ ਹੋਏ ਦੱਸ ਰਹੇ ਹਨ ਕਿ ਇਹ ਜੀਵ ਅੰਤਰ ਸੁੰਨ ਭਾਵ ਗਰਭ ਅੰਦਰ ਵੀ ਸੁੱਤੇ ਵਰਗਾ ਹੀ ਸੀ, ਅੰਸ਼ਕ ਰੂਪ ਵਿੱਚ ਜਾਗਦਾ ਸੀ ਅਤੇ ਹੁਣ ਵੀ ਬਾਹਰ ਸੁੰਨ ਭਾਵ ਜਨਮ ਲੈਣ ਉਪਰੰਤ ਵੀ ਸੁਪਨੇ ਸਮਾਨ ਹੀ ਜਾਗ ਰਿਹਾ ਹੈ ਅਤੇ ਤੀਸਰੇ ਭਵਨ ਵਿੱਚ ਤਾਂ ਸੁੰਨ ਸੁੰਨ ਪੂਰਨ ਰੂਪ ਵਿੱਚ ਹੀ ਅਚੇਤ ਅਵਸਥਾ ਵਿੱਚ ਚਲਾ ਜਾਵੇਗਾ, ਜਾਂ ਇਹ ਕਹਿ ਲਓ ਕਿ ਸਰੀਰ ਤਿਆਗਣ ਉਪਰੰਤ ਪੂਰੀ ਤਰ੍ਹਾਂ ਨਾਲ ਸੌਂ ਜਾਵੇਗਾ। ਇਸ ਗੱਲ ਨੂੰ ਜੋਗੀ ਵੀ ਮੰਨਦੇ ਸਨ ਕਿ ਅਸਲੀ ਸੁੰਨ ਅਵਸਥਾ ਮੁਕਤੀ ਤਾਂ ਮਰਨ ਪਿੱਛੋਂ ਹੀ ਪ੍ਰਾਪਤ ਹੁੰਦੀ ਹੈ। ਗੁਰਮਤਿ ਨੇ ਇਹ ਕਹਿ ਕੇ ਨਿਕਾਰ ਦਿੱਤਾ ਕਿ ਮਰਨ ਮੁਕਤ ਕਿਨ ਪਾਈ। ਗੁਰਬਾਣੀ ਤਾਂ ਜੀਵਨ ਮੁਕਤ ਅਵਸਥਾ ਪ੍ਰਾਪਤ ਕਰਾ ਦੇਣ ਦਾ ਹੀ ਉਪਦੇਸ਼ ਦਿੰਦੀ ਹੈ। ਜੀਵਨ ਮੁਕਤ ਸੋ ਆਖੀਏ ਮਰ ਜੀਵੇ ਮਰੀਏ। ਕਹਿੰਦੇ ਜੀਵਨ ਮੁਕਤ ਉਸ ਨੂੰ ਆਖਦੇ ਹਨ ਜੋ ਜਿਉਂਦੇ ਜੀ ਆਪਣੀਆਂ ਮਾਇਆ ਦੀਆਂ ਇੱਛਾਵਾਂ ਨੂੰ ਮਾਰ ਕੇ ਹੁਕਮ ਵਿੱਚ ਚੱਲਦਾ ਹੈ ਜਾਂ ਹੁਕਮ ਵਿੱਚ ਸਮਾ ਜਾਂਦਾ ਹੈ। ਜਦੋਂ ਤੋਂ ਇਹ ਜੀਵ ਆਪਣੇ ਮੂਲ ਨਾਲੋਂ ਵਿਛੜਿਆ ਹੋਇਆ ਹੈ, ਇਹ ਸੁੰਨ ਅਵਸਥਾ ਵਿੱਚ ਹੀ ਰਿਹਾ ਹੈ, ਜਦ ਕਿ ਇਸ ਜੀਵ ਦਾ ਮੂਲ ਪੂਰਨ ਚੇਤਨ ਅਵਸਥਾ ਵਿੱਚ ਸਤਿਗੁਰ ਜਾਗਤਾ ਹੈ ਦਿਓ ਭੂਲੀ ਮਾਲਨੀ ਹੈ ਇਹੋ। ਇਸ ਲਈ ਜਾਗਤ ਜੋਤ ਵਿੱਚ ਤਾਂ ਜਾਗਰਤ ਅਵਸਥਾ ਵਾਲਾ ਹੀ ਸਮਾ ਸਕਦਾ ਹੈ। ਜਾਗਤ ਜੋਤ ਜਪੈ ਨਿਸਵਾਸਰ ਭਾਵ ਦਿਨ ਰਾਤ ਜਾਗਤ ਜੋਤ ਜਿਹੜਾ ਆਪਣਾ ਮੂਲ ਹੈ ਉਹਨੂੰ ਸਮਝਣਾ ਹੈ। ਇਸ ਲਈ ਜਾਗਤ ਜੋਤ ਵਿੱਚ ਜਾਗਰਤ ਅਵਸਥਾ ਵਾਲਾ ਹੀ ਸਮਾ ਸਕਦਾ ਹੈ। ਜਿਸ ਸੁੰਨ ਦਾ ਭੁਲੇਖਾ ਜੋਗੀਆਂ ਨੂੰ ਲੱਗਿਆ ਉਹ ਜਿਉਂਦਾ ਤਿਉਂ ਅੱਜ ਵੀ ਸਿੱਖਾਂ ਵਿੱਚ ਇਸ ਲਈ ਮੌਜੂਦ ਹੈ ਕਿਉਂਕਿ ਸਿੱਖਾਂ ਨੇ ਗੁਰਮਤਿ ਨੂੰ ਸਮਝਣ ਲਈ ਮਨਮਤੀਆਂ ਦੀਆਂ ਲਿਖਤਾਂ ਨੂੰ ਆਧਾਰ ਬਣਾ ਲਿਆ ਹੋਇਆ ਹੈ। ਨਹੀਂ ਤਾਂ ਪੂਰਨ ਚੇਤਨ ਪਰਮੇਸ਼ਰ ਨਾਲੋਂ ਅੱਡ ਹੋ ਕੇ ਇਹ ਜੀਵ ਸੁੰਨ ਸੁੰਨ ਬੀਜ ਰੂਪ ਹੀ ਹੈ, ਜਦ ਕਿ ਪਰਮੇਸ਼ਰ ਬ੍ਰਿਸ਼ ਰੂਪ ਹੈ। ਕਬੀਰ ਤਰਵਰ ਰੂਪੀ ਰਾਮ ਹੈ, ਫਲ ਰੂਪੀ ਬੈਰਾਗ, ਛਾਇਆ ਰੂਪੀ ਸਾਧ ਹੈ, ਜਿਨੀ ਤਜਿਆ ਬਾਦ ਵਿਵਾਦ। ਬ੍ਰਿਛ ਵਿੱਚ ਆਤਮਾ ਬੀਜ ਨਾਲੋਂ ਜਾਗਰਤ ਅਵਸਥਾ ਵਿੱਚ ਹੁੰਦੀ ਹੈ, ਜਾਂ ਇਹੋ ਕਹਿ ਲਓ ਕਿ ਸੋਝੀ ਬ੍ਰਿਛ ਨੂੰ ਹੀ ਹੁੰਦੀ ਹੈ, ਉਹ ਉਸਦੇ ਬੀਜ ਅੰਦਰ ਸੁੰਨ ਸੁੰਨ ਅਵਸਥਾ ਵਿੱਚ ਨਹੀਂ ਹੁੰਦੀ। ਪੂਰਨ ਚੇਤਨ ਪਰਮੇਸ਼ਰ ਦੀ ਅੰਸ਼ ਬੀਜ ਵਿੱਚ ਉਸਦੀ ਚੇਤਨ ਸ਼ਕਤੀ ਹੀ ਸੁਪਨ ਅਵਸਥਾ ਅੰਦਰ ਮੌਜੂਦ ਹੈ। ਇਹ ਚੇਤਨ ਸ਼ਕਤੀ ਦੋ ਹਿੱਸਿਆਂ ਵਿੱਚ ਵੰਡੀ ਹੋਈ ਹੈ, ਜਿਸ ਨੂੰ ਸਤਿਗੁਰ ਨਾਨਕ ਦੇਵ ਜੀ ਆਖਦੇ ਹਨ ਅਬ ਕਿਉ ਉਗਵੈ ਦਾਲ। ਪਰ ਅੱਗੋਂ ਜਦ ਉਹ ਆਖਦੇ ਹਨ ਕਿ ਜੇ ਇੱਕ ਹੋਏ ਤਾਂ ਉਗਵੈ, ਤਾਂ ਇਸ ਤੋਂ ਉਹਨਾਂ ਦਾ ਭਾਵ ਹੈ ਕਿ ਸੁਪਨੇ ਅੰਦਰਲਾ ਮਨ ਅਤੇ ਪੂਰਨ ਜਾਗਰਤ ਅਵਸਥਾ ਵਾਲਾ ਚਿੱਤ, ਜੇ ਇਹ ਦੋਵੇਂ ਆਪਸ ਵਿੱਚ ਮਿਲ ਜਾਣ ਤਾਂ ਇਹ ਪਰਮੇਸ਼ਰ ਦਾ ਬੀਜ ਰੂਪ ਬੀਜ ਵੀ ਉੱਗ ਕੇ ਜਨਮ ਲੈ ਕੇ ਬ੍ਰਿਛ ਰੂਪ ਪਰਮੇਸ਼ਰ ਨਾਲ ਅਭੇਦ ਹੋ ਸਕਦਾ ਹੈ। ਇਹ ਸਭ ਕੁਝ ਮਨ ਦੇ ਜਾਗ ਜਾਣ ਉਪਰੰਤ ਹੀ ਸੰਭਵ ਹੈ, ਨਹੀਂ ਤਾਂ ਉਹਨਾਂ ਭਵਨਾਂ ਵਿੱਚ ਹੀ ਮਨ ਜਦੋਂ ਤੋਂ ਆਪਣੇ ਮੂਲ ਨਾਲੋਂ ਵਿਛੜਿਆ ਹੈ ਸੁੰਨ ਅਵਸਥਾ ਵਿੱਚ ਹੀ ਰਹਿ ਰਿਹਾ ਹੈ। ਦੋ ਮਿਲ ਕਾਰਜ ਉਪਜੈ ਰਾਮ ਨਾਮ ਸੰਜੋਗ। ਜੇ ਮਨ ਤੇ ਚਿੱਤ
ਇਹ ਦੋਨੇ ਮਿਲ ਜਾਣ, ਦੋਨਾਂ ਦਾ ਸੁਭਾਅ ਇੱਕ ਹੋ ਜਾਵੇ, ਗੁਰਬਾਣੀ ਦਾ ਉਪਦੇਸ਼ ਲੈ ਕੇ ਉਹਦੇ ਅਨੁਸਾਰ ਚੱਲਣਾ ਸ਼ੁਰੂ ਕਰ ਦੇਣ, ਮੂਲ ਦਾ ਜਿਹੜਾ ਗਿਆਨ ਉਹ ਪੂਰਾ ਹੋ ਜਾਂਦਾ। ਰਾਮ ਨਾਮ ਸੰਜੋਗ, ਰਾਮ ਜਿਹੜਾ ਹੈਗਾ ਸਭੇ ਕਟ ਰਾਮ ਬੋਲੇ, ਜੇ ਉਹਦਾ ਧਿਆਨ ਆਪਣੇ ਅੰਤਰਮੁਖ ਹੋ ਜਾਵੇ ਤਾਂ ਇਹ ਜਿਹੜਾ ਸੰਜੋਗ ਬਣ ਜਾਂਦਾ, ਇਹਨੂੰ ਸੱਚ ਦੀ ਸਮਝ ਆ ਜਾਂਦੀ ਹੈ। ਹੁਣ ਇੱਥੇ ਸਾਰੀ ਵਿਚਾਰ ਤੋਂ ਸਾਫ਼ ਦਿਖਾਈ ਦੇ ਰਿਹਾ ਹੈ ਕਿ ਸੁੰਨ ਸਮਾਧੀ ਦੀ ਵਕਾਲਤ ਕਰਨ ਵਾਲੇ ਲੋਕ ਕਿਸੇ ਤਰੀਕੇ ਨਾਲ ਸੁੰਨ ਵਿੱਚੋਂ ਕੁਛ ਗਿਆਨ ਪ੍ਰਾਪਤੀ ਦੀ ਇੱਛਾ ਰੱਖਦੇ ਹਨ, ਜਦ ਕਿ ਗਿਆਨ ਤੋਂ ਬਿਨਾਂ ਮਨ ਦੀ ਕਲਪਨਾ ਦਾ ਰੁਕ ਜਾਣਾ ਸੰਭਵ ਨਹੀਂ ਹੈ। ਗਿਆਨ ਕਾ ਵੱਧਾ ਮਨ ਰਹਿ, ਗੁਰ ਬਿਨ ਗਿਆਨ ਨਾ ਹੋਏ। ਹੁਣ ਚੌਥੇ ਸੁੰਨੇ ਜੋ ਨਰ ਜਾਣੇ ਤਾ ਕੋ ਪਾਪ ਨ ਪੁੰਨ। ਕਿਸੇ ਆਦਮੀ ਨੂੰ ਸੁੱਤੇ ਹੋਣ ਦਾ ਆਭਾਸ ਗਿਆਨ ਜਾਗ ਜਾਣ ਉਪਰੰਤ ਹੀ ਹੁੰਦਾ ਹੈ। ਸੁੱਤਾ ਹੋਇਆ ਆਦਮੀ ਤਾਂ ਮਰੇ ਬਰਾਬਰ ਹੀ ਹੁੰਦਾ ਹੈ, ਘੋਰ ਅਗਿਆਨਤਾ ਦੀ ਅਵਸਥਾ ਵਿੱਚ ਹੁੰਦਾ ਹੈ। ਇਸ ਲਈ ਸੰਸਾਰੀ ਜੀਵਾਂ ਦੇ ਸੁੱਤੇ ਹੋਣ ਦੀ ਗੱਲ ਗੁਰਮੁਖ ਤਤ ਗਿਆਨੀਆਂ ਨੇ ਜਾਗਰਤ ਅਵਸਥਾ ਪ੍ਰਾਪਤ ਕਰਕੇ ਹੀ ਆਖੀ ਹੈ। ਸੁੱਤੇ ਹੋਏ ਜਾਂ ਸੁਪਨਾ ਦੇਖ ਰਹੇ ਆਦਮੀ ਨੂੰ ਤਾਂ ਆਪਣੇ ਸੌਣ ਜਾਂ ਸੁਪਨੇ ਦੇ ਦੇਖ ਰਹੇ ਹੋਣ ਦੀ ਸੋਝੀ ਵੀ ਨਹੀਂ ਹੁੰਦੀ। ਚੌਥੀ ਅਵਸਥਾ ਵਾਲਾ ਆਦਮੀ ਹੀ ਸੁੰਨ ਅਤੇ ਸਹਿਜ ਅਵਸਥਾ ਦਾ ਅੰਤਰ ਦੱਸ ਸਕਦਾ ਹੈ। ਭਗਤ ਕਬੀਰ ਜੀ ਨੇ ਵੀ ਜਾਗਰਤ ਅਵਸਥਾ ਅੰਦਰ ਹੀ ਆਖਿਆ ਹੈ, ਕਬੀਰ ਗੰਗ ਜਮਨ ਕੇ ਅੰਤਰੇ, ਸਹਿਜ ਸੁਨ ਕੇ ਘਾਟ, ਤੈ ਕਬੀਰੇ ਮਟਕੀਆ ਖੋਜਤ ਮੁੰਜਨ ਬਾਟ। ਭਾਵ ਸਹਿਜ ਅਤੇ ਸੁੰਨ ਅਵਸਥਾ ਦੀ ਸਮਝ ਰਿਸ਼ੀ ਮੁਨੀਆਂ ਨੂੰ ਵੀ ਨਹੀਂ ਸੀ। ਭਾਵ ਉਹ ਲੋਕ ਹੀ ਮੁਕਤੀ ਪ੍ਰਾਪਤੀ ਲਈ ਯਤਨ ਖੋਜਦੇ ਰਹੇ। ਜਿਹੜੇ ਲੋਕ ਅੱਜ ਰਿਸ਼ੀਆਂ ਮੁਨੀਆਂ ਦੇ ਗਿਆਨ ਉੱਤੇ ਸ਼ਰਧਾ ਰੱਖਦੇ ਹਨ, ਉਹ ਖੁਦ ਆਪ ਕਿੰਨੇ ਕੁ ਗਿਆਨਵਾਨ ਹੋਣਗੇ। ਯੋਗੀਆਂ ਦੀ ਸੁੰਨ ਸਮਾਧ ਦਾ ਤਾਂ ਕਬੀਰ ਜੀ ਦੇ ਸਲੋਕ ਤੋਂ ਹੀ ਪਾਰ ਉਗੜ ਜਾਂਦਾ ਹੈ। ਇਸ ਲਈ ਰਿਸ਼ੀ ਮੁਨੀ ਪੁੰਨ ਪਾਪ ਦੀ ਵਿਚਾਰਧਾਰਾ ਦੇ ਕਰਤਾ ਘੜਨ ਵਾਲੇ ਹਨ, ਪਰ ਚੌਥੇ ਪਦ ਤੁਰੀਆ ਅਵਸਥਾ ਵਾਲੇ ਤਤ ਗਿਆਨੀ ਭਗਤ ਜਨ ਪੁੰਨ ਪਾਪ ਤੋਂ ਉੱਪਰਲੀ ਅਵਸਥਾ ਵਾਲੇ ਹੁੰਦੇ ਹਨ, ਕਿਉਂਕਿ ਭਗਤਾਂ ਦੀ ਦਿਵ ਦ੍ਰਿਸ਼ਟੀ ਉਸ ਹੁਕਮ ਨੂੰ ਜਾਣ ਲੈਂਦੀ ਹੈ ਜਿਸ ਦੇ ਅਧੀਨ ਸਾਰੇ ਜੀਵ ਬੇਵੱਸ ਹੋਏ ਕਰਮ ਵਿੱਚ ਲੱਗੇ ਹੋਏ ਹਨ। ਇਸ ਨੂੰ ਸਤਿਗੁਰੂ ਜੀ ਨੇ ਚੌਥੇ ਸੁੰਨੇ ਜੋ ਨਰ ਜਾਣੇ ਤਾ ਕੋ ਪਾਪ ਨ ਪੁੰਨ ਆਖ ਕੇ ਸਮਝਾਇਆ ਹੈ। ਘਟ ਘਟ ਸੁਨ ਕਾ ਜਾਣੇ ਪਿਓ, ਆਦਿ ਪੁਰਖ ਨਿਰੰਜਨ ਦਿਓ। ਸੁਖਮਨੀ ਸਾਹਿਬ ਅੰਦਰ ਇਸੇ ਖਿਆਲ ਦੀ ਵਿਆਖਿਆ ਕਰਦੇ ਹੋਏ ਸਤਿਗੁਰੂ ਜੀ ਆਖ ਰਹੇ ਹਨ ਕਿ ਨੌਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਵਿਸਰਾਮ, ਸੁਨ ਸਮਾਧ ਅਨਹਾ ਤਹਿਨਾਦ, ਕਹਿ ਨਾ ਜਾਈ ਅਚਰਜ ਬਿਸਮਾਦ। ਜਿਸ ਤੋਂ ਇਹ ਸਮਝ ਪੈਂਦੀ ਹੈ ਕਿ ਪਰਮੇਸ਼ਰ ਦਾ ਅੰਮ੍ਰਿਤ ਨਾਮ ਹਰ ਵੇਲੇ ਕਿਸੇ ਦੇ ਅੰਦਰ ਮੌਜੂਦ ਹੈ, ਪਰ ਉਹ ਸੁੰਨ ਅਵਸਥਾ ਵਿੱਚ ਭਾਵ ਬੀਜ ਰੂਪ ਵਿੱਚ ਹੀ ਹੈ। ਕੇਵਲ ਅੰਸ਼ਕ ਰੂਪ ਮਨ ਹੀ ਸੁਪਨ ਅਵਸਥਾ ਅੰਦਰ ਚੇਤਨ ਹੈ। ਮਨ ਸਰੀਰ ਵਿੱਚ ਮਾਇਆ ਵਿੱਚ ਰਚਿਆ ਹੋਇਆ ਹੋਣ ਕਰਕੇ ਉਸ ਨਾਦ ਨੂੰ ਜੇ ਕਦੇ ਸੁਣ ਵੀ ਲਵੇ ਤਾਂ ਅਣਸੁਣਿਆ ਹੀ ਕਰ ਛੱਡਦਾ ਹੈ। ਨਾਦ ਭਾਵੇਂ ਸਰਵਵਿਆਪੀ ਅਨਹਦ ਸ਼ਬਦ ਸਦਾ ਵੱਜਦਾ ਰਹਿਣ ਵਾਲਾ ਹੈ, ਜਿਸ ਨੂੰ ਆਮ ਲੋਕ ਆਤਮਾ ਦੀ ਆਵਾਜ਼ ਮੰਨਦੇ ਹਨ, ਪਰ ਗੁਰਮਤਿ ਅਨੁਸਾਰ ਇਹ ਆਤਮਾ ਮਨ ਤੋਂ ਪਰੇ ਹੈ, ਪਰਮਾਤਮ ਦੀ ਆਵਾਜ਼ ਹੈ। ਉਹ ਸ਼ਬਦ ਧੁਨੀ ਹੈ ਜਿਸ ਸ਼ਬਦ ਨੂੰ ਗੁਰੂ ਆਖਿਆ ਗਿਆ ਹੈ। ਇਸ ਨਾਲ ਸੁਰਤ ਨੇ ਜੁੜੀ ਰਹਿ ਕੇ ਭਵ ਸਾਗਰ ਪਾਰ ਕਰਨਾ ਹੈ। ਇਹੀ ਸ਼ਬਦ ਮਨੁੱਖੀ ਮਨ ਨੂੰ ਮੰਦੇ ਕੰਮਾਂ ਤੋਂ ਵਰਜਦਾ ਹੈ। ਇਹੀ ਸ਼ਬਦ ਗੁਰੂ ਸਭ ਦੇ ਅੰਦਰ ਹੈ। ਇਸੇ ਲਈ ਗੁਰਬਾਣੀ ਆਖਦੀ ਹੈ, ਸਤਿਗੁਰ ਤੇ ਖਾਲੀ ਕੋ ਨਹੀਂ, ਮੇਰੇ ਪ੍ਰਭ ਮੇਲ ਮਿਲਾਏ। ਅਨਹਦ ਨਾਦ ਤਾਂ ਸਰਵਵਿਆਪੀ ਹੋਣ ਕਰਕੇ ਹਰ ਹਿਰਦੇ ਵਿੱਚ ਸਦਾ ਵੱਜਦਾ ਰਹਿੰਦਾ ਹੈ, ਲੇਕਿਨ ਜੀਵ ਆਤਮਾ ਸੁੰਨ ਅਵਸਥਾ ਸੁਪਤ ਅਵਸਥਾ ਵਿੱਚ ਹੋਣ ਕਰਕੇ ਇਸ ਨੂੰ ਸੁਣ ਨਹੀਂ ਸਕਦੀ। ਹਰ ਹਿਰਦੇ ਵਿੱਚ ਇਸ ਸੁੰਨ ਜੀਵ ਅਤੇ ਪ੍ਰਗਟ ਨਾਦ ਨੂੰ ਦੇਖ ਕੇ ਸਤਿਗੁਰੂ ਜੀ ਅਚਰਜਤਾ ਪ੍ਰਗਟ ਕਰਕੇ ਆਪਣੀ ਬੇਵਸੀ ਦਾ ਪ੍ਰਗਟਾਵਾ ਕਰਦੇ ਦਿਖਾਈ ਦੇ ਰਹੇ ਹਨ, ਕਿਉਂਕਿ ਇੱਕ ਪਾਸੇ ਤਾਂ ਪਰਮੇਸ਼ਰ ਆਪ ਸ਼ਬਦ ਰੂਪ ਦੁਆਰਾ ਸੰਸਾਰੀ ਜੀਵਾਂ ਨੂੰ ਜਗਾਉਣ ਲਈ ਮੌਜੂਦ ਹੈ, ਦੂਜੇ ਪਾਸੇ ਉਹਨਾਂ ਨੂੰ ਮਾਇਆ ਦੀ ਖੇਡ ਵਿੱਚ ਭਰਮਾ ਕੇ ਕਲਪਨਾ ਅੰਦਰ ਫਸਾ ਕੇ ਰੱਖਿਆ ਹੋਇਆ ਹੈ। ਵੱਡੇ ਤੋਂ ਵੱਡਾ ਕੋਈ ਵੀ ਗੁਰੂ ਪੀਰ ਇਸ ਖੇਡ ਵਿੱਚ ਕਿਸੇ ਕਿਸਮ ਦੀ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦਾ। ਭਾਵੇਂ ਉਸ ਗੁਰੂ ਪੀਰ ਵਿੱਚ ਪਰਮੇਸ਼ਰ ਖੁਦ ਆਪ ਹੀ ਇਹਨਾਂ ਸੰਸਾਰੀ ਜੀਵਾਂ ਨੂੰ ਇਸ ਮੋਹ ਦੀ ਨੀਂਦ ਵਿੱਚੋਂ ਜਗਾਉਣ ਲਈ ਹੋਕਾ ਦੇ ਰਿਹਾ ਹੁੰਦਾ ਹੈ, ਦੂਜੇ ਪਾਸੇ ਆਪਣੀ ਮਰਜ਼ੀ ਤੋਂ ਬਿਨਾਂ ਕਿਸੇ ਨੂੰ ਇਸ ਸੱਚ ਦੇ ਹੋਕੇ ਨਾਲ ਪ੍ਰੇਮ ਕਰਨ ਤੋਂ ਰੋਕੀ ਰੱਖਦਾ ਹੈ। ਪਰਮੇਸ਼ਰ ਦੀ ਖੇਡ ਸਮਝ ਵਿੱਚ ਨਾ ਆਉਣ ਵਾਲੀ ਹੈ, ਤੱਕ ਕਿ ਸਤਿਗੁਰੂ ਜੀ ਅਚਰਜ ਬਿਸਮਾਦ ਆਖ ਰਹੇ ਹਨ। ਉਹ ਇਹ ਹੈ ਕਿ ਇਹ ਸਾਰੀ ਖੇਡ ਨੂੰ ਸਮਝ ਲੈਣ ਵਾਲਾ ਆਦਿ ਪੁਰਖ ਪਰਮੇਸ਼ਰ ਨਿਰੰਜਨ ਦੇਵ ਹੀ ਹੋ ਨਿਬੜਦਾ ਹੈ। ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰਾ ਰਾਮੇ ਹੋਏ ਨਿਬਰਿਓ, ਜੋ ਜਨ ਨਾਮ ਨਿਰੰਜਨ ਰਾਤਾ, ਨਾਨਕ ਸੋਈ ਪੁਰਖ ਵਿਦਾਤਾ। ਹੁਣ ਪਰਮੇਸ਼ਰ ਤੇ ਜੀਵ ਵਿੱਚ ਕੋਈ ਅੰਤਰ ਰਹਿ ਹੀ ਨਹੀਂ ਗਿਆ। ਜੋ ਜਨ ਨਾਮ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ, ਜਿਸ ਨੂੰ ਸੱਚ ਦਾ ਰੰਗ ਚੜ੍ਹ ਜਾਂਦਾ ਹੈ, ਉਹ ਤਾਂ ਸੱਚ ਸਰੂਪ ਪੂਰਨ ਪੁਰਖ ਵਿਦਾਤਾ ਹੀ ਹੋ ਜਾਂਦਾ ਹੈ।
ਰਾਮ ਕਬੀਰਾ ਏਕ ਭੈ ਹੈ ਕੋਇ ਨਾ ਸਕੇ ਪਛਾਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।